ਦਰਸ਼ਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਵਿੱਚ ਕੀਤੇ ਗਏ ਦਾਅਵਿਆਂ ਦੀ ਪ੍ਰਮਾਣਿਕਤਾ ਦੀ ਜਾਂਚ ਕਰ ਲੈਣ। सत श्रीकाल जी, स्वागत करते हैं एक बार फिर तो। अज मंगलवार का दिन और ग्लोबल गुरु इमीग्रेशन सर्विसेज तो वीज़ा एक्सपर्ट लवप्रीत कौर जी फिर तो साथ गलबात करेंगे। सो अज उन्होंने विद्यार्थियों बारे गलबात होगी ਜਿਹੜੇ ਕੈਨੇਡਾ ਜਾਣਾ ਚਾਹੁੰਦੇ ਨੇ ਜਨਵਰੀ ਸੈਸ਼ਨ ਲਈ ਜਾਂ ਫਿਰ ਆਸਟ੍ਰੇਲੀਆ ਜਾਣਾ ਚਾਹੁੰਦੇ ਨੇ ਪੜ੍ਹਾਈ ਕਰਨ ਲਈ। ਸੋ ਆਸਟ੍ਰੇਲੀਆ ਨੇ ਇੱਕ ਵਾਰ ਫਿਰ ਤੋਂ ਜਿਹੜੇ ਆਪਣੇ ਰੂਲ ਥੋੜ੍ਹੇ ਸੁਖਾਲੇ ਕਰ ਦਿੱਤੇ ਨੇ। ਆਸਟ੍ਰੇਲੀਆ ਵੀਜ਼ੇ ਆਉਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਨੇ ਵੀਜ਼ਾ ਤੇ ਰੋਕ ਲਾਈ ਸੀ ਉੱਥੇ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਆਸਟ੍ਰੇਲੀਆ ਵੀ ਵੀਜ਼ੇ ਦੇਣੇ ਸ਼ੁਰੂ ਕਰ ਗਿਆ, ਕਿਉਂਕਿ ਕੈਨੇਡਾ ਨੇ ਸਤੰਬਰ ਸੈਸ਼ਨ ਦੇ ਵਿੱਚ ਬੜੀ ਵੱਡੀ ਫਾਈਲਸ ਲਈਆਂ। ਹੁਣ ਆਸਟ੍ਰੇਲੀਆ ਦੇ ਵਿੱਚ ਵੀ ਵੀਜ਼ੇ ਆਉਣੇ ਸ਼ੁਰੂ ਹੋ ਗਏ ਨੇ। ਆਸਟ੍ਰੇਲੀਆ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ 9256 522 522 ਨੰਬਰ ਤੇ। ਲਵਪ੍ਰੀਤ ਜੀ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਲਵਪ੍ਰੀਤ ਜੀ, ਜਨਵਰੀ ਸੈਸ਼ਨ ਲਈ ਕੀ ਕਹਿਣਾ ਚਾਹੋਗੇ? ਕੈਨੇਡਾ ਕਿੰਨਾ ਹਜੇ ਸਮਾਂ ਬਚਿਆ ਜਨਵਰੀ ਸੈਸ਼ਨ ਲਈ, ਕਿਉਂਕਿ ਸਤੰਬਰ ਆਲਮੋਸਟ ਕੰਪਲੀਟ ਹੋ ਗਿਆ ਔਰ ਜਿੰਨੀ ਉਮੀਦ ਸੀ ਉਸ ਤੋਂ ਕਰੀਬ 10 ਗੁਣਾ ਵੱਧ ਫਾਈਲਾਂ ਜਿਹੜੇ ਕੈਨੇਡਾ ਦੀ ਐਮਬੈਸੀ ਵਿੱਚ ਲੱਗੀਆਂ ਹੋਈਆਂ ਨੇ। ਸੋ ਜਨਵਰੀ ਇਨਟੇਕ ਦੀ ਗੱਲ ਕੀਤੀ ਜਾਏ, ਸੋ ਅੱਜ ਵੀ ਜਿਹੜੇ ਬੱਚੇ ਇਹ ਸੋਚ ਰਹੇ ਨੇ ਵੀ ਸਤੰਬਰ ਇਨਟੇਕ ਹੀ ਉਹਨਾਂ ਲਈ ਓਪਨ ਹੈ। ਸੋ ਸਤੰਬਰ ਇਨਟੇਕ ਅਸੀਂ ਲਾਸਟ ਸ਼ੋਅ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਕਲੀਅਰਲੀ ਕਲੋਜ਼ ਹੋ ਚੁੱਕਿਆ। ਜਨਵਰੀ ਦੀਆਂ ਫਾਈਲਾਂ ਲੱਗ ਵੀ ਰਹੀਆਂ ਤੇ ਹਾਂ ਪ੍ਰਿਪੇਅਰ ਕਰਨ ਰਹੇ ਫਾਈਲਾਂ ਔਰ ਤੁਹਾਡੀ ਆਫਰ ਲੈਟਰ ਵੀ ਅਪਲਾਈ ਹੋ ਰਹੀ ਹੈ। ਬਿਕੋਜ਼ ਜਨਵਰੀ ਦੇ ਇਨਟੇਕ ਲਈ ਜਿਹੜੀਆਂ ਰਿਕੁਆਇਰਮੈਂਟਸ ਆ ਕਿਤੇ ਨਾ ਕਿਤੇ ਨਿਊਜ਼ 'ਚ ਸੀ ਕਿ ਬੈਂਡਸ ਇਨਕਰੀਜ਼ ਹੋ ਜਾਣਗੇ। ਸ਼ਾਇਦ ਇਸੇ ਡਰ ਕਰਕੇ ਬੱਚਿਆਂ ਨੇ ਜਿਹੜੀਆਂ ਫਾਈਲਾਂ ਆਪਣੀਆਂ ਇਨਰੋਲ ਕਰਨੀਆਂ ਸ਼ੁਰੂ ਕਰਤੀਆਂ ਐਂਡ ਬਹੁਤੇ ਜਿਹੜੇ ਬੱਚੇ ਜਿਹੜੇ ਸਤੰਬਰ ਦੇ ਇਨਟੇਕ ਦੇ ਵਿੱਚ ਫਾਈਲਾਂ ਲੱਗੀਆਂ ਹੋਈਆਂ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਕੋਰਸ ਨਹੀਂ ਮਿਲ ਪਾਇਆ ਜਾਂ ਲੇਟ ਹੋ ਗਏ ਕਿਸੇ ਕਾਰਨਵਸ਼ ਆਪਣੀ ਫੀਸ ਪੇ ਕਰਨ 'ਚ। ਉਹ ਵੀ ਬੱਚੇ ਜਿਹੜੇ ਜਨਵਰੀ ਇਨਟੇਕ ਦੇ ਵਿੱਚ ਡੈਫਰ ਹੋ ਰਹੇ ਹੈ। ਸੋ ਡੈਫਰਮੈਂਟ ਦੇ ਕਾਰਨ ਕੀ ਹੈ? ਕਿਉਂਕਿ ਸੀਟਾਂ ਬਹੁਤ ਜ਼ਿਆਦਾ ਨਹੀਂ ਬਚਣਗੀਆਂ। ਤੁਸੀਂ ਸੋਚੋ ਵੀ ਜੁਲਾਈ, ਅਗਸਤ, ਸਤੰਬਰ ਦੇ ਵਿੱਚ ਜਾ ਕੇ ਅਸੀਂ ਫਾਈਲ ਨੂੰ ਆਫਰ ਲੈਟਰ ਲਈ ਅਪਲਾਈ ਕਰੀਏ ਤਾਂ ਇਹ ਪੋਸੀਬਲ ਨਹੀਂ ਹੋਏਗਾ। ਤੁਸੀਂ ਆਫਰ ਲੈਟਰ ਵੀ ਅਪਲਾਈ ਕਰਨੀ ਹੈ, ਤੁਹਾਡੇ ਕੋਲ ਅਗਸਤ ਲਾਸਟ ਹੈਗਾ। ਸੋ ਜੁਲਾਈ ਫਸਟ ਵੀਕ ਐਂਡ ਅਗਸਤ ਇਹਦੇ ਵਿੱਚ ਤੁਸੀਂ ਜਿਹੜੀਆਂ ਆਪਣੀਆਂ ਲੈਟਰਸ ਅਪਲਾਈ ਕਰ ਸਕਦੇ ਹੋ। ਤਕਰੀਬਨ ਤੁਸੀਂ ਜਿਹੜਾ ਆ ਇਹਦੀ ਰਿਕੁਆਇਰਮੈਂਟ ਨੂੰ ਫੋਲੋ ਕਰੋ। ਸੋ ਜਿਹੜੇ ਬੱਚੇ ਰਿਕੁਆਇਰਮੈਂਟ ਆਪਣੀ ਕੰਪਲੀਟ ਕਰ ਰਹੇ ਨੇ, 6 ਬੈਂਡ ਉਹਨਾਂ ਦੇ ਓਵਰਆਲ ਨੇ, 5.5 ਬੈਂਡ ਸਾਰਿਆਂ 'ਚੋਂ ਈਜ਼ੀਲੀ ਅੱਜ ਵੀ ਆਪਣੀ ਫਾਈਲ ਜਿਹੜੀ ਹੈ ਕੈਨੇਡਾ ਲਈ ਇਨਰੋਲ ਕਰ ਸਕਦੇ ਜਨਵਰੀ ਦੇ ਇਨਟੇਕ ਲਈ। ਸੋ ਅਗਰ ਕਿਸੇ ਬੱਚੇ ਦੇ 6 ਬੈਂਡ ਓਵਰਆਲ ਨੇ, ਕਿਸੇ ਇੱਕ ਮੋਡਿਊਲ ਦੇ ਵਿੱਚੋਂ 5 ਬੈਂਡ ਰਹਿ ਗਏ ਨੇ, ਉਹਦੇ ਲਈ ਵੀ ਜਿਹੜੇ ਆਪਸ਼ਨ ਸਾਡੇ ਕੋਲ ਗਲੋਬਲ ਗੁਰੂ ਇਮੀਗ੍ਰੇਸ਼ਨ 'ਚ ਤੁਸੀਂ ਕਾਲਜ ਲਈ ਅਪਲਾਈ ਕਰਨਾ, ਯੂਨੀਵਰਸਿਟੀ ਲੈਵਲ ਲਈ ਅਪਲਾਈ ਕਰਨਾ, ਸੋ ਕਾਫੀ ਹੱਦ ਤੱਕ ਆਪਸ਼ਨ ਹੈਗੀਆਂ। ਬਟ ਹਾਂ ਇਹ ਹੈ ਵੀ ਤੁਸੀਂ ਲੇਟ ਨਾ ਹੋ ਜਾਓ ਇਸ ਚੀਜ਼ ਲਈ। ਐਜ਼ ਸੂਨ ਐਜ਼ ਪੋਸੀਬਲ ਆਪਣੀ ਜਿਹੜੀਆਂ ਆਫਰ ਲੈਟਰਸ ਅਪਲਾਈ ਕਰੋ। 5.5 ਬੈਂਡ ਦੇ ਉੱਤੇ ਵੀ ਤੁਹਾਨੂੰ ਜਨਵਰੀ ਇਨਟੇਕ ਦੇ ਵਿੱਚ ਸੀਟਾਂ ਮਿਲ ਜਾਣਗੀਆਂ, ਬਟ ਉਹ ਇੱਕ ਯੂਨੀਵਰਸਿਟੀ ਦੇ ਵਿੱਚ ਤੁਹਾਡੀ ਐਡਮਿਸ਼ਨ ਹੋਏਗੀ। ਸੋ ਕਾਲਜ ਦਾ ਪ੍ਰੋਮਿਸ ਨਹੀਂ ਕਰਦੇ, ਅਕੋਰਡਿੰਗ ਟੂ ਪ੍ਰੋਫਾਈਲ ਜੇ ਬੱਚਾ ਅਪਲਾਈ ਕਰਨਾ ਚਾਹੁੰਦਾ ਤਾਂ ਕਰ ਸਕਦਾ ਹੈ ਜੀ। ਸੋ ਕਈ ਬੱਚੇ ਇਹੋ ਜਿਹੇ ਹੋਣਗੇ ਜਿਹੜੇ ਹਜੇ ਆਇਲਸ ਕਰ ਰਹੇ ਨੇ, ਕਿ ਉਹ ਆਇਲਸ ਤੇ ਕਰਨ ਦੇ ਬਿਹਾਫ ਤੇ ਆਪਣੀ ਕੰਡੀਸ਼ਨਲ ਸੀਟ ਜਨਵਰੀ ਸੈਸ਼ਨ ਲਈ ਬੁੱਕ ਕਰ ਸਕਦੇ ਨੇ, ਕਿਉਂਕਿ ਜਦ ਨੂੰ ਆਇਲਸ ਖਤਮ ਹੋਣਾ ਹੈ ਤਦ ਨੂੰ ਜਨਵਰੀ ਸੈਸ਼ਨ ਖਤਮ ਹੋ ਜਾਣਾ ਹੈ। ਸਰ ਦੇਖੋ, ਜੇ ਗੱਲ ਕਰੀਏ ਵੀ ਜਨਵਰੀ ਦੇ ਇਨਟੇਕ ਦੇ ਵਿੱਚ ਕਿ ਬੱਚਿਆਂ ਨੇ ਹਲੇ ਆਇਲਸ ਦਾ ਐਗਜ਼ਾਮ ਦੇਣਾ ਹੈ, ਬਿਕੋਜ਼ ਦੇਖੋ ਜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਵੀ ਤੁਸੀਂ ਬਹੁਤਾ ਟਾਈਮ ਲੰਘਾ ਦੋਗੇ, ਸਮਾਂ ਲੰਘਾ ਦੋਗੇ, ਤੁਹਾਡੇ ਤੋਂ ਉਹਨਾਂ ਟਾਈਮ ਬਚਣਾ ਹੀ ਨਹੀਂ ਹੈ, ਫਿਰ ਤਾਂ ਤੁਸੀਂ ਜਨਵਰੀ ਇਨਟੇਕ ਭੁੱਲ ਜਾਓ। ਦੇਖੋ ਮਈ ਦੇ ਇਨਟੇਕ ਦੇ ਵਿੱਚ ਉਹ ਮੇਗਾ ਇਨਟੇਕ ਨਹੀਂ ਮੰਨਿਆ ਜਾਂਦਾ। ਜਿਹੜਾ ਮੇਗਾ ਇਨਟੇਕ ਆ ਜਨਵਰੀ ਤੇ ਸਤੰਬਰ ਦਾ ਇਨਟੇਕ 'ਚ ਜ਼ਿਆਦਾ ਹੱਦ ਤੋਂ ਜ਼ਿਆਦਾ ਬੱਚੇ ਫਾਈਲਾਂ ਲਾਉਂਦੇ ਨੇ। ਮਈ ਦੇ ਇਨਟੇਕ ਦੇ ਵਿੱਚ ਇੱਕ ਛੋਟਾ ਸਮਾਲ ਇਨਟੇਕ ਆ, ਬਹੁਤੇ ਜ਼ਿਆਦਾ ਕਾਲਜ ਨਹੀਂ ਹੁੰਦੇ, ਕੋਰਸਿਸ ਨਹੀਂ ਹੁੰਦੇ, ਬੱਚੇ ਨੂੰ ਆਪਣੀ ਮਨਪਸੰਦ ਦਾ ਕਾਲਜ ਕੋਰਸ ਨਹੀਂ ਮਿਲ ਪਾਉਂਦਾ। ਤੁਸੀਂ ਮਈ ਛੱਡ ਦੋਗੇ, ਜਨਵਰੀ ਤੁਸੀਂ ਅਪਲਾਈ ਨਹੀਂ ਕਰਦੇ, ਸਤੰਬਰ 'ਚ ਜਾ ਕੇ ਡੈਫਰ ਹੋ ਜਾਓਗੇ। ਜਿਹੜਾ ਸਾਲ ਦਾ ਗੈਪ ਹੈ ਕਿਤੇ ਨਾ ਕਿਤੇ ਉਹਨੂੰ ਕਲੀਅਰ ਕਰਨ ਲਈ ਤੁਹਾਨੂੰ ਇੱਕ ਜਾਲੀ ਡਾਕੂਮੈਂਟ ਬਣਵਾਉਣੇ ਪੈਂਦੇ ਆ। ਸੋ ਜਾਲੀ ਡਾਕੂਮੈਂਟ ਬਣਵਾਉਣ ਤੋਂ ਚੰਗਾ ਪਹਿਲਾਂ ਹੀ ਜੇ ਤੁਸੀਂ ਰਿਕੁਆਇਰਮੈਂਟ ਪੂਰੀਆਂ ਕਰ ਰਹੇ ਹੋ ਅੱਜ ਦੀ ਡੇਟ ਦੇ ਵਿੱਚ, ਤੁਹਾਡੇ 60% ਨੰਬਰ ਨੇ, ਤੁਹਾਡੇ 4 ਐਕੈਡਮਿਕ ਕਲੀਅਰ ਨੇ, ਤੁਹਾਡੇ 6 ਬੈਂਡ ਨੇ ਓਵਰਆਲ, 5.5 ਸਾਰਿਆਂ 'ਚੋਂ ਹੈ, ਕਿਸੇ ਇੱਕ 'ਚੋਂ 5 ਬੈਂਡ ਵੀ ਹੈ ਜਾਂ 5.5 ਬੈਂਡ ਓਵਰਆਲ ਨੇ, ਕੈਨੇਡਾ ਅੱਜ ਵੀ ਜਨਵਰੀ ਇਨਟੇਕ ਦੇ ਵਿੱਚ ਤੁਹਾਨੂੰ ਐਡਮਿਸ਼ਨ ਦੇਗਾ। ਸੋ ਇਹਦੇ ਵਿੱਚ ਕੀ ਹੈ ਕਿ ਟਾਈਮ ਨਹੀਂ ਲਗਾਉਣਾ, ਐਜ਼ ਸੂਨ ਐਜ਼ ਪੋਸੀਬਲ ਸਾਡੇ 4 ਆਫਿਸਾਂ ਵਿੱਚ ਆ ਕੇ ਵਿਜ਼ਿਟ ਕਰੋ ਤੇ ਆਪਣੀ ਵੀਜ਼ਾ ਫਾਈਲ ਅਪਲਾਈ ਕਰੋ ਜੀ। ਸੋ ਜਲੰਧਰ, ਬਠਿੰਡਾ, ਪਟਿਆਲਾ, ਗੁਰਦਾਸਪੁਰ ਗਲੋਬਲ ਗੁਰੂ ਇਮੀਗ੍ਰੇਸ਼ਨ ਦੇ 4 ਆਫਿਸਿਸ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹੈੱਡ ਆਫਿਸ ਆਉਣਾ ਚਾਹੁੰਦੇ ਹੋ, ਜਲੰਧਰ ਹੈੱਡ ਆਫਿਸ ਹੈ। ਇਸ ਤੋਂ ਇਲਾਵਾ ਤੁਸੀਂ ਗੁਰਦਾਸਪੁਰ, ਬਠਿੰਡਾ, ਪਟਿਆਲਾ ਆਫਿਸ ਵਿੱਚ ਵਿਜ਼ਿਟ ਕਰ ਸਕਦੇ ਹੋ। ਜਨਵਰੀ ਸੈਸ਼ਨ ਲਈ ਹੁਣ ਤੋਂ ਹੀ ਆਪਣੀ ਫਾਈਲਾਂ ਜਿਹੜੀਆਂ ਅਨਰੋਲ ਕਰਨੀਆਂ ਸ਼ੁਰੂ ਕਰ ਦਿਓ, ਕਿਉਂਕਿ ਸਤੰਬਰ ਦੇ ਵਿੱਚ ਇੰਨੀਆਂ ਕਿ ਜ਼ਿਆਦੀਆਂ ਫਾਈਲਸ ਅੰਬੈਸੀ ਦੇ ਵਿੱਚ ਲੱਗੀਆਂ ਕੈਨੇਡਾ ਦੀਆਂ ਕਿ ਅੱਧਿਓਂ ਵੱਧ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਜਨਵਰੀ ਸੈਸ਼ਨ ਲਈ ਜਿਹੜੀਆਂ ਉਹ ਡੈਫਰ ਹੋਣਗੀਆਂ। ਸੋ ਜਿੱਥੇ 100 ਸੀਟਾਂ ਸੀ, ਕਰੀਬ 60 ਤੋਂ 65 ਸੀਟਾਂ ਜਿਹੜੀਆਂ ਨੇ ਉਹ ਸਤੰਬਰ ਤੋਂ ਡੈਫਰ ਹੋਏ ਬੱਚਿਆਂ ਨੇ ਹੀ ਭਰ ਲੈਣੀਆਂ। ਸੋ ਕੁੱਲ ਮਿਲਾ ਕੇ ਬਚੀਆਂ 35 ਤੋਂ 40 ਸੀਟਾਂ। ਸੋ 35 ਤੋਂ 40 ਸੀਟਾਂ ਦੇ ਵਿੱਚੋਂ ਵੀ ਕੁਛ ਇੱਕ ਬੱਚੇ ਜਿਹੜੇ ਨੇ ਜਨਵਰੀ ਸੈਸ਼ਨ ਦੇ ਵਿੱਚ ਜਾਣਾ ਚਾਹੁੰਦੇ ਨੇ। ਕਿਸੇ ਦੇ ਕੋਲ ਆਇਲਸ ਹੈ ਨਹੀਂ ਹਜੇ, ਕਿਸੇ ਦੇ ਕੋਲ ਪੈਸੇ ਨਹੀਂ ਸੀ ਜਿਹੜੇ ਜਨਵਰੀ ਸੈਸ਼ਨ ਵਿੱਚ ਜਾਣਾ ਚਾਹੁੰਦੇ ਸੀ, ਜਾਂ ਜਿਨ੍ਹਾਂ ਨੇ ਆਲਰੇਡੀ ਹੁਣ ਤੋਂ ਅਪਲਾਈ ਕਰ ਦਿੱਤਾ ਹੈ, 15 ਤੋਂ 20 ਸੀਟਾਂ ਉਹਨਾਂ ਬੱਚਿਆਂ ਨੇ ਕੰਜ਼ਿਊਮ ਕਰ ਲੈਣੀਆਂ। ਸੋ ਕੁੱਲ ਮਿਲਾ ਕੇ 10 ਤੋਂ 15 ਸੀਟਾਂ ਬਚੀਆਂ ਜਾਂ 10 ਤੋਂ 15% ਸੀਟਾਂ ਬਚੀਆਂ ਨੇ। ਸੋ ਹੁਣ ਹੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਕੈਨੇਡਾ ਦਾ, ਹੁਣ ਤੋਂ ਅਪਲਾਈ ਕਰ ਲਵੋ। ਔਰ ਹਾਂ, ਜਦੋਂ ਸਤੰਬਰ ਸੈਸ਼ਨ ਸ਼ੁਰੂ ਹੋਣਾ ਹੈ ਤੁਹਾਡਾ ਜਨਵਰੀ ਸੈਸ਼ਨ ਵਾਲੇ ਬੱਚੇ ਵੀ ਉਦੋਂ ਕੈਨੇਡਾ ਪਹੁੰਚ ਸਕਦੇ ਨੇ, ਕਿਉਂਕਿ ਸਤੰਬਰ ਜਾਂ ਅਕਤੂਬਰ ਦੇ ਵਿੱਚ ਰਿਜ਼ਲਟ ਆ ਜਾਏਗਾ ਔਰ ਤੁਸੀਂ 90 ਦਿਨ ਪਹਿਲਾਂ ਫਲਾਈ ਕਰ ਸਕਦੇ ਹੋ ਕੈਨੇਡਾ ਦੇ ਲਈ। 90 ਦਿਨ ਪਹਿਲਾਂ ਜਾ ਕੇ ਤੁਸੀਂ ਕੈਨੇਡਾ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਸਕਦੇ ਹੋ, ਘੁੰਮ ਫਿਰ ਸਕਦੇ ਹੋ ਔਰ ਆਪਣੇ ਕਾਲਜ ਯੂਨੀਵਰਸਿਟੀ ਨੂੰ ਵੇਖ ਪਰਖ ਸਕਦੇ ਹੋ।
ਸਤੰਬਰ ਅਕਤੂਬਰ ਦੇ ਵਿੱਚ ਹੀ ਜਾ ਸਕਦੇ ਨੇ ਬੱਚੇ ਜਿਹੜੇ ਜਨਵਰੀ ਸੈਸ਼ਨ ਲਈ ਅਪਲਾਈ ਕਰਨਾ ਚਾਹੁੰਦੇ ਨੇ। ਪਰ ਜਨਵਰੀ ਸੈਸ਼ਨ ਲਈ ਸੀਟਾਂ ਬਹੁਤ ਘੱਟ ਬਚੀਆਂ ਨੇ, ਸਮਾਂ ਬਹੁਤ ਘੱਟ ਬਚਿਆ। ਜੇ ਸੋਚੋਗੇ ਕਿ ਅਸੀਂ ਸਤੰਬਰ ਅਕਤੂਬਰ ਜਾਂ ਨਵੰਬਰ ਦੇ ਵਿੱਚ ਜਾ ਕੇ ਅਪਲਾਈ ਕਰਾਂਗੇ ਤਾਂ ਤਦ ਨੂੰ ਤੁਹਾਡਾ ਜਨਵਰੀ ਸੈਸ਼ਨ ਵੀ ਖਤਮ ਹੋ ਜਾਣਾ ਹੈ। ਫਿਰ ਅੱਗੇ ਆ ਜਾਣੀ ਮਈ ਸੈਸ਼ਨ ਦੀ ਵਾਰੀ। ਮਈ ਸੈਸ਼ਨ ਦੇ ਵਿੱਚ ਨਾ ਤਾਂ ਬਹੁਤੇ ਕਾਲਜ ਹੁੰਦੇ ਆ, ਨਾ ਬਹੁਤੇ ਕੋਰਸ ਹੁੰਦੇ ਆ। ਸੋ ਮਈ ਸੈਸ਼ਨ ਤੋਂ ਵੀ ਖੁੰਝੇ ਗਏ, ਫਿਰ ਜਾਓਗੇ ਸਿੱਧਾ ਸਤੰਬਰ ਸੈਸ਼ਨ ਤੇ। ਸਤੰਬਰ ਸੈਸ਼ਨ ਲਈ ਅੱਜ ਸਤੰਬਰ 'ਚ ਬੈਠੇ ਆ, ਅਗਲੇ ਸਤੰਬਰ 'ਚ ਜਾਓਗੇ, 1 ਸਾਲ ਦਾ ਗੈਪ ਜਸਟੀਫਾਈ ਕਰਨਾ ਤੁਹਾਡੇ ਲਈ ਔਖਾ ਹੋ ਜਾਏਗਾ। ਸੋ ਜੇਕਰ ਕੈਨੇਡਾ ਜਾਣਾ ਚਾਹੁੰਦੇ ਹੋ ਤਾਂ ਸਮਾਂ ਰਹਿੰਦਾ ਤੁਸੀਂ ਅਪਲਾਈ ਕਰ ਸਕਦੇ ਹੋ। ਗਲੋਬਲ ਗੁਰੂ ਇਮੀਗ੍ਰੇਸ਼ਨ ਸਰਵਿਸਿਜ਼ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਜਲੰਧਰ, ਬਠਿੰਡਾ, ਪਟਿਆਲਾ, ਗੁਰਦਾਸਪੁਰ 9256 522 522 ਨੰਬਰ ਤੇ ਕਾਲ ਕਰ ਸਕਦੇ ਹੋ। 9256 522 522 9256 522 522 ਨੰਬਰ ਤੇ ਕਾਲ ਕਰ ਸਕਦੇ ਹੋ। ਸੋ ਮੈਡਮ ਇਹਦੇ ਸੀ ਕੈਨੇਡਾ ਦੀ ਗੱਲ। ਕੈਨੇਡਾ ਤੋਂ ਇਲਾਵਾ ਹੋਰ ਬੱਚਿਆਂ ਦੇ ਕੋਲ ਕੀ ਆਪਸ਼ਨਸ ਆ ਜੇਕਰ ਉਹ ਪੜ੍ਹਾਈ ਕਰਨ ਲਈ ਹੋਰ ਕਿਸੇ ਕੰਟਰੀ ਜਾਣਾ ਚਾਹੁੰਦੇ ਹੋ ਤਾਂ? ਸਰ ਦੇਖੋ, ਜਿਹੜੇ ਤਾਂ ਬੱਚੇ ਰੀਸੈਂਟ ਪਾਸ ਆਊਟ ਹੈ, 2016 ਦੇ ਪਾਸ ਆਊਟ ਹੈ ਜਾਂ 17 ਦੇ ਪਾਸ ਆਊਟ ਹੈ, ਜਾਂ ਚਲੋ 15 ਦੇ ਵੀ ਪਾਸ ਆਊਟ ਅਸੀਂ ਗੱਲ ਕਰ ਲਈਏ ਵੀ, ਬਟ ਉਹਨਾਂ ਕੋਲ ਡਾਕੂਮੈਂਟ ਪ੍ਰੂਫ ਹੈ ਕਿ ਹੁਣ ਤੱਕ ਕੀ ਐਕਟੀਵਿਟੀ ਹੈ, ਚਾਹੇ ਉਹ ਕਿਸੇ ਸਟੱਡੀ ਰਿਲੇਟਡ ਰਹੀ ਹੋਵੇ, ਚਾਹੇ ਉਹਨਾਂ ਦਾ ਕਿਸੇ ਵਰਕਿੰਗ ਐਕਸਪੀਰੀਅੰਸ ਲਾਈਨ ਰਿਹਾ ਹੋਵੇ। ਸੋ ਜੇ ਸਾਰੇ ਡਾਕੂਮੈਂਟ ਉਹਨਾਂ ਕੋਲ ਰੈਡੀ ਹੈਗੇ ਆ, ਤੁਸੀਂ ਅੱਜ ਵੀ ਜਿਹੜੀ ਹੈ ਤੁਹਾਡੇ ਤੋਂ ਆਸਟ੍ਰੇਲੀਆ ਅੱਜ ਦੀ ਡੇਟ 'ਚ ਕੋਈ ਨਹੀਂ ਕਰ ਰਿਹਾ, ਕਿਉਂਕਿ ਸਾਰਿਆਂ ਦਾ ਜਿਹੜਾ ਮੇਨ ਮੋਟਿਵ ਹੈ ਵੀ ਬੱਚਿਆਂ ਨੂੰ ਕੈਨੇਡਾ ਹੀ ਭੇਜ ਦਈਏ। ਪਰ ਆਸਟ੍ਰੇਲੀਆ ਬਹੁਤ ਵਧੀਆ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਨੇ। ਸੋ ਦੇਖੋ, ਪਹਿਲਾਂ ਬੱਚਿਆਂ ਨੇ ਇਹ ਬੰਦ ਕਰਤਾ ਸੀ ਜਦੋਂ ਕਿ ਨਾਰਮਲ ਪ੍ਰੋਗਰਾਮ ਦੇ ਵਿੱਚ ਫਾਈਲਸ ਲੱਗ ਰਹੀ ਸੀ। ਜਦੋਂ ਦਾ SSBF ਚੱਲ ਗਿਆ, GT ਕ੍ਰਾਈਟੇਰੀਆ ਸ਼ੁਰੂ ਹੋ ਗਿਆ, ਏਜੰਟਸ ਨੇ ਖੁਦ ਹੀ ਆਪਣੇ ਆਪ ਨੂੰ ਇਸ ਚੀਜ਼ ਨੂੰ ਪ੍ਰੇਰਿਤ ਕਰਕੇ ਕੈਨੇਡਾ ਨੂੰ ਹੀ ਪਹਿਲ ਦੇਣੀ ਸ਼ੁਰੂ ਕਰ ਦਿੱਤੀ। ਬਟ ਅੱਜ ਦੀ ਡੇਟ 'ਚ ਆਸਟ੍ਰੇਲੀਆ ਫਿਰ ਚੰਗੇ ਰਿਜ਼ਲਟ ਦੇਣੇ ਸ਼ੁਰੂ ਹੋ ਗਿਆ। ਬੱਚਿਆਂ ਦੇ 5.5 ਬੈਂਡ ਨੇ, 6 ਬੈਂਡ ਨੇ, 5.5 ਬੈਂਡ ਸਾਰਿਆਂ 'ਚੋਂ ਨੇ। ਹਾਂ, ਕਿਸੇ 'ਚੋਂ ਇੱਕ ਵੀ 5 ਬੈਂਡ ਹੈਗੇ ਨੇ ਤਾਂ ਵੀ ਤੁਸੀਂ ਚੰਗੇ ਐਕੈਡੈਮਿਕ ਨਾਲ ਬਿਲੋਂਗ ਕਰਦੇ ਹੋ। ਦੇਖੋ, ਆਸਟ੍ਰੇਲੀਆ ਨੂੰ ਸਿਰਫ GT ਕ੍ਰਾਈਟੇਰੀਆ ਤੁਹਾਡਾ ਜੈਨੂਅਨ ਟੈਂਪਰੇਰੀ ਐਂਟਰੈਂਟ, ਅਗਰ ਤੁਸੀਂ ਇਹਨੂੰ ਫੋਲੋ ਕਰਦੇ ਹੋ ਤੁਸੀਂ ਅੱਜ ਵੀ ਆਸਟ੍ਰੇਲੀਆ ਲਈ ਆਪਣੀ ਫਾਈਲ ਅਪਲਾਈ ਕਰ ਸਕਦੇ ਹੋ। ਬਹੁਤੀ ਪਰਸੈਂਟੇਜ ਦੀ ਲੋੜ ਨਹੀਂ ਹੈ। ਹਾਂ, ਤੁਸੀਂ 60% ਨੰਬਰ ਲੈ ਕੇ ਪਾਸ ਹੋ ਰਹੇ ਹੋ, 65% ਨੰਬਰ ਲੈ ਕੇ ਪਾਸ ਹੋ ਰਹੇ ਹੋ ਜੇ ਤੁਸੀਂ +2 ਕੀਤੀ ਹੈ। ਬੈਚਲਰਸ ਦੇ ਵਿੱਚ ਅੱਜ ਵੀ 55% ਵਾਲੇ ਨੰਬਰਾਂ ਨੂੰ ਈਜ਼ੀਲੀ ਤੁਹਾਨੂੰ ਐਡਮਿਸ਼ਨ ਮਿਲ ਰਹੀ ਹੈ। ਮਾਸਟਰਸ ਕੀਤੀ ਹੈ ਤਾਂ ਵੀ ਤੁਹਾਡੀ 55% ਦੇ ਕੁਆਲੀਫਾਈ ਕਰ ਰਹੇ ਹੋ, ਐਡਮਿਸ਼ਨ ਲੈਣ ਲਈ ਐਲੀਜੀਬਲ ਹੋ, ਤੁਸੀਂ ਅਪਲਾਈ ਕਰ ਸਕਦੇ ਹੋ ਆਪਣੀ ਐਪਲੀਕੇਸ਼ਨ ਆਈਡੀ ਜੀ। ਸੋ ਆਫਰ ਲੈਟਰ ਕਿੰਨੇ ਚਿਰ 'ਚ ਆ ਜਾਂਦੀ ਹੈ ਆਸਟ੍ਰੇਲੀਆ ਦੀ? ਕਿਉਂਕਿ ਅਮੂਮਨ ਇਹ ਵੇਖਿਆ ਜਾਂਦਾ ਕਿ A ਲੈਵਲ 1 ਜਾਂ A ਲੈਵਲ 2 ਜਿਹੜੇ ਯੂਨੀਵਰਸਿਟੀ ਕਾਲਜਿਸ ਨੇ ਉਹ ਆਫਰ ਲੈਟਰ ਦੇਣ ਲੱਗੇ ਮਹੀਨਾ ਦੋ ਮਹੀਨੇ ਲਗਾ ਦਿੰਦੇ ਨੇ। ਸਰ ਕਾਫੀ ਹੱਦ ਤੱਕ ਜਿਹੜੇ ਬੱਚੇ, ਦੇਖੋ ਇਹ ਪਹਿਲਾਂ ਦਾ ਸਿਸਟਮ ਸੀ ਕਿ ਜਿਹੜੀਆਂ ਆਸਟ੍ਰੇਲੀਆ ਲਈ ਕਹਿ ਲਈਏ ਵੀ ਬੱਚੇ ਤਾਂ ਹੀ ਸ਼ਾਇਦ ਇਨਰੋਲ ਨਹੀਂ ਸੀ ਕਰ ਰਹੇ ਜਾਂ ਅਪਲਾਈ ਨਹੀਂ ਸੀ ਕਰ ਰਹੇ ਬਿਕਾਜ਼ ਆਫਰ ਲੈਟਰ ਨੂੰ ਕਾਫੀ ਜ਼ਿਆਦਾ ਸਮਾਂ ਲੱਗ ਰਿਹਾ ਸੀ। ਅੱਜ ਦੀ ਡੇਟ 'ਚ ਦੇਖਿਆ ਜਾਏ, ਟੁਡੇ ਇਜ਼ 25, ਤੁਸੀਂ ਅੱਜ ਸਾਡਾ ਗਲੋਬਲ ਗੁਰੂ ਇਮੀਗ੍ਰੇਸ਼ਨ ਦਾ ਸ਼ੋਅ ਦੇਖ ਰਹੇ ਹੋ। ਤੁਸੀਂ ਮਾਰਨਿੰਗ ਆ ਕੇ ਸਾਡੇ ਆਫਿਸਾਂ 'ਚ ਬਠਿੰਡਾ, ਪਟਿਆਲਾ ਜਾਂ ਗੁਰਦਾਸਪੁਰ, ਤੁਸੀਂ ਚਾਰਾਂ ਆਫਿਸਾਂ ਦੇ ਵਿੱਚ ਕਿਤੇ ਵੀ ਆ ਕੇ ਸੰਪਰਕ ਕਰਦੇ ਹੋ, ਵਿਦਿਨ 48 ਆਵਰਸ ਦੇ ਵਿੱਚ ਤੁਸੀਂ ਆਪਣੀ ਐਪਲੀਕੇਸ਼ਨ ਐਨਰੋਲ ਕਰੋ, ਤੁਹਾਨੂੰ ਲੈਟਰ ਮਿਲੇਗੀ। ਬਟ ਹਾਂ, ਇਹਦੇ ਨਾਲ ਇਹ ਨਹੀਂ ਹੈ ਕਿ ਤੁਸੀਂ ਲੈਟਰ ਕਿਸੇ ਦਿਨ ਸੰਡੇ ਆ ਕੇ ਤੁਸੀਂ ਆਪਣਾ ਸੋਚਦੇ ਹੋ ਜਾਂ ਸੈਟਰਡੇ ਅਪਲਾਈ ਕਰਦੇ ਹੋ। ਜੋ ਵਰਕਿੰਗ ਡੇਜ਼ ਹੋਣਗੇ ਉਹਦੇ ਅਕੋਰਡਿੰਗਲੀ ਜੋ ਕਮਿਟਮੈਂਟ ਹੈਗੀ 48 ਆਵਰਸ ਦੇ ਵਿੱਚ ਤੁਹਾਨੂੰ ਲੈਟਰ ਜਿਹੜੀਆਂ ਰਿਸੀਵ ਹੋਣਗੀਆਂ। ਜਿਹੜੇ ਸਪੈਸ਼ਲ ਏਰੀਆ ਜਿਹਦਾ ਬੱਚਾ ਜ਼ਿਆਦਾਤਰ ਡਿਮਾਂਡ ਕਰਦਾ ਕਿ ਮੈਂ ਪਰਥ 'ਚ ਜਾਣਾ ਜਾਂ ਮੈਂ ਸਿਡਨੀ ਜਾਣਾ ਜਾਂ ਮੈਂ ਮੈਲਬਨ ਜਾਣਾ, ਸੋ ਇਹ ਮਸ਼ਹੂਰ ਏਰੀਆ ਦੇ ਵਿੱਚ ਹੀ ਤੁਸੀਂ ਕੋਈ ਸਿਟੀ ਆਪਣੀ ਪ੍ਰੈਫਰ ਰੱਖਦੇ ਹੋ, ਤੁਹਾਨੂੰ ਈਜ਼ੀਲੀ ਇਹ ਲੈਟਰ ਅਪਲਾਈ ਕਰੋ, ਐਪਲੀਕੇਸ਼ਨ ਐਨਰੋਲ ਹੋਏਗੀ ਔਰ ਰਿਜ਼ਲਟ ਵੀ ਵਧੀਆ ਆਉਣਗੇ ਆਸਟ੍ਰੇਲੀਆ ਜੀ। ਸੋ ਆਸਟ੍ਰੇਲੀਆ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਖੁਸ਼ਖਬਰੀ ਉਹਨਾਂ ਵਿਦਿਆਰਥੀਆਂ ਦੀ ਜਿਹੜੇ ਆਸਟ੍ਰੇਲੀਆ ਜਾਣਾ ਚਾਹੁੰਦੇ ਨੇ, ਮੈਲਬਨ ਜਾਣਾ ਚਾਹੁੰਦੇ ਨੇ, ਸਿਡਨੀ ਜਾਣਾ ਚਾਹੁੰਦੇ ਨੇ, ਪਰਥ ਜਾਣਾ ਚਾਹੁੰਦੇ ਨੇ। ਖੁਸ਼ਖਬਰੀ ਇਹ ਹੈ ਕਿ A ਲੈਵਲ 1 A ਲੈਵਲ 2 ਦੇ ਕਾਲਜ ਯੂਨੀਵਰਸਿਟੀਜ਼ ਨੇ ਬਹੁਤ ਸਾਰੇ ਇਹੋ ਜਿਹੇ ਟਾਈ ਅਪਸ ਨੇ ਜਿਹੜੇ 48 ਘੰਟੇ ਦੇ ਵਿੱਚ, ਯਾਨੀ 2 ਦਿਨ ਦੇ ਵਿੱਚ, ਸਿਰਫ 2 ਦਿਨ ਦੇ ਵਿੱਚ ਤੁਹਾਨੂੰ ਜਿਹੜੀ ਆਫਰ ਲੈਟਰ ਉਹ ਦਿੱਤੀ ਜਾਵੇਗੀ। ਆਫਰ ਲੈਟਰ ਤੋਂ ਬਾਅਦ ਤੁਹਾਡਾ ਰਿਜ਼ਲਟ ਦਾ ਟਾਈਮ ਵੀ ਬਹੁਤ ਜਲਦੀ ਹੋ ਜਾਂਦਾ, ਕਰੀਬ 15 ਤੋਂ 20 ਦਿਨ ਦੇ ਵਿੱਚ ਰਿਜ਼ਲਟ ਤੁਹਾਡਾ ਹੱਥ 'ਚ ਹੁੰਦਾ, ਜਿੱਥੇ ਕਰੀਬ ਡੇਢ ਮਹੀਨਾ 2 ਮਹੀਨੇ ਕੈਨੇਡਾ ਆਫਰ ਲੈਟਰ ਇਸ਼ੂ ਕਰਨ ਨੂੰ ਲਾ ਰਿਹਾ ਹੈ। ਉਸ ਤੋਂ ਬਾਅਦ ਜਦੋਂ ਤੁਸੀਂ GIC ਖਿਲਾਉਂਦੇ ਹੋ, GIC ਦਾ ਸਰਟੀਫਿਕੇਟ ਨਹੀਂ ਆ ਰਿਹਾ, ਉਸ ਤੋਂ ਬਾਅਦ ਤੁਸੀਂ ਜਦੋਂ ਫਾਈਲ ਐਮਬੈਸੀ ਪਾਉਂਦੇ ਹੋ 2-2.5 ਮਹੀਨੇ ਵੇਟ ਕਰਨੀ ਪੈ ਰਹੀ ਹੈ। ਐਂਡ ਆਫ ਦਾ ਡੇ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈਂਦਾ ਹੈ, $1.5 ਲੱਖ ਰੁਪਏ ਨੁਕਸਾਨ ਹੁੰਦਾ ਹੈ, ਨਾਲ 2-4-6 ਮਹੀਨੇ ਖਰਾਬ ਹੋ ਜਾਂਦੇ ਨੇ। ਉੱਥੇ ਹੀ ਆਸਟ੍ਰੇਲੀਆ ਦੇ A ਲੈਵਲ 1 A ਲੈਵਲ 2 ਦੇ ਕਾਲਜ ਯੂਨੀਵਰਸਿਟੀਜ਼ ਸਿਰਫ 2 ਦਿਨ ਯਾਨੀ 48 ਘੰਟੇ ਦੇ ਵਿੱਚ ਤੁਹਾਨੂੰ ਆਫਰ ਲੈਟਰ ਇਸ਼ੂ ਕਰਕੇ ਦੇਣਗੇ। ਇਸ਼ੂ ਕਰਨ ਤੋਂ ਬਾਅਦ ਤੁਸੀਂ ਆਪਣਾ ਕੇਸ ਅਪਲਾਈ ਕਰ ਸਕਦੇ ਹੋ। ਅੱਜ 25 ਤਰੀਕ ਨੂੰ ਤੁਸੀਂ ਇਸ ਸ਼ੋਅ ਨੂੰ ਵੇਖ ਰਹੇ ਹੋ, 26 ਜੁਲਾਈ 27 ਜੁਲਾਈ 2 ਦਿਨ ਜੇ ਤੁਸੀਂ ਅਗਰ ਗਲੋਬਲ ਗੁਰੂ ਇਮੀਗ੍ਰੇਸ਼ਨ ਸਰਵਿਸਿਜ਼ ਦੇ ਦਫ਼ਤਰ ਵਿੱਚ ਵਿਜ਼ਿਟ ਕਰਦੇ ਹੋ, ਜਲੰਧਰ, ਬਠਿੰਡਾ, ਪਟਿਆਲਾ, ਗੁਰਦਾਸਪੁਰ 26 ਅਤੇ 27 ਜੁਲਾਈ ਨੂੰ ਤੁਸੀਂ ਅਗਰ ਵਿਜ਼ਿਟ ਕਰਦੇ ਹੋ, ਤੁਹਾਨੂੰ 2 ਦਿਨ ਦੇ ਵਿੱਚ ਆਫਰ ਲੈਟਰ ਆਸਟ੍ਰੇਲੀਆ ਦੀ ਲੈ ਕੇ ਦਿੱਤੀ ਜਾਵੇਗੀ ਔਰ ਆਸਟ੍ਰੇਲੀਆ ਪੜ੍ਹਾਈ ਕਰ ਸਕਦੇ ਹੋ। ਆਸਟ੍ਰੇਲੀਆ ਪੜ੍ਹਾਈ ਕਰਕੇ ਜਿਹੜੇ ਤੁਸੀਂ ਆਪਣੇ ਸੁਪਨੇ ਸਾਕਾਰ ਕਰ ਸਕਦੇ ਹੋ। ਤੁਹਾਡੇ 65% ਨੰਬਰ ਨੇ, +2 ਤੁਸੀਂ ਪਾਸ ਹੋ, ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੇ ਓਵਰਆਲ 6 ਬੈਂਡ ਆ, ਇੱਕ ਮੋਡਿਊਲ 'ਚੋਂ 5 ਬੈਂਡ ਵੀ ਰਹਿ ਗਏ ਕੋਈ ਪ੍ਰੋਬਲਮ ਨਹੀਂ ਹੈ, ਜਾਂ ਤੁਹਾਡੇ ਓਵਰਆਲ 5.5 ਬੈਂਡ ਆ ਪਰ ਈਚ 5.5 ਬੈਂਡ ਚਾਹੀਦੇ ਆ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਤੁਸੀਂ ਗ੍ਰੈਜੂਏਟ ਹੋ, ਤੁਸੀਂ ਮਾਸਟਰਸ ਕੀਤੀ ਹੋਈ ਹੈ, ਤੁਹਾਡੇ 55% ਨੰਬਰ ਹੈ ਤਾਂ ਵੀ ਤੁਸੀਂ ਆਸਟ੍ਰੇਲੀਆ ਲਈ ਅਪਲਾਈ ਕਰ ਸਕਦੇ ਹੋ। ਸੋ 26 ਜੁਲਾਈ ਤੇ 27 ਜੁਲਾਈ 2 ਦਿਨ ਤੁਸੀਂ ਗਲੋਬਲ ਗੁਰੂ ਇਮੀਗ੍ਰੇਸ਼ਨ ਸਰਵਿਸਿਜ਼ ਦੇ ਦਫ਼ਤਰਾਂ ਵਿੱਚ ਆ ਕੇ ਜਲੰਧਰ, ਬਠਿੰਡਾ, ਪਟਿਆਲਾ, ਗੁਰਦਾਸਪੁਰ ਆਸਟ੍ਰੇਲੀਆ ਲਈ ਆਪਣੀ ਫਾਈਲ ਐਨਰੋਲ ਕਰ ਸਕਦੇ ਹੋ। 65% ਨੰਬਰ ਆ, 6 ਬੈਂਡ ਆ,
ਘੱਟੋ ਘੱਟ 5.5 ਬੈਂਡ, ਇੱਕ ਮੋਡਿਊਲ 'ਚੋਂ 5 ਬੈਂਡ ਤਾਂ ਵੀ ਚੱਲਣਗੇ, 5.5 ਬੈਂਡ ਓਵਰਆਲ ਆ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਲਵਪ੍ਰੀਤ ਜੀ, ਅਸੀਂ ਕੈਨੇਡਾ ਦੀ ਗੱਲ, ਕੈਨੇਡਾ ਜਨਵਰੀ ਸੈਸ਼ਨ ਲਈ ਤੁਸੀਂ ਦੱਸਿਆ ਕਿ ਹੁਣ ਤੋਂ ਫਾਈਲਸ ਲੱਗਣੀਆਂ ਸ਼ੁਰੂ ਹੋ ਗਏ ਨੇ। ਆਸਟ੍ਰੇਲੀਆ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ ਉਹਨਾਂ ਦਾ ਵੀ 2 ਦਿਨ ਦੇ ਵਿੱਚ ਤੁਸੀਂ ਆਫਰ ਲੈਟਰ ਕਹਿ ਰਹੇ ਹੋ ਦੇਵਾਂਗੇ। ਯੂਨੀਵਰਸਿਟੀ ਔਰ ਕਾਲਜ ਦੇ ਜਿਹੜੇ ਲੈਵਲ 1 ਲੈਵਲ 2 ਚਾਹੁੰਦੇ ਨੇ, ਔਰ 26 ਤੇ 27 ਜੁਲਾਈ ਨੂੰ ਬੱਚੇ ਅਪਲਾਈ ਕਰ ਸਕਦੇ ਨੇ। 27 ਜੁਲਾਈ ਨੂੰ ਦੇਖੋ ਸਾਡੇ 4 ਆਫਿਸਾਂ 'ਚ ਤੁਸੀਂ ਕਿਤੇ ਵੀ ਵਿਜ਼ਿਟ ਕਰਦੇ ਹੋ, ਸੋ ਜੋ ਕਮਿਟਮੈਂਟ ਅੱਜ ਕੀਤੀ ਜਾ ਰਹੀ ਹੈ ਤੁਹਾਡੇ ਨਾਲ ਵਿਦਿਨ 48 ਆਵਰਸ ਦੇ ਵਿੱਚ ਹੀ ਤੁਹਾਨੂੰ ਜਿਹੜੀ ਲੈਟਰਸ ਆ ਉਹ ਰਿਸੀਵ ਹੋ ਜਾਣਗੀਆਂ ਜੀ। ਔਰ ਜਿਹੜੇ ਬੱਚੇ ਰਿਕੁਆਇਰਮੈਂਟ ਪੂਰੀ ਨਹੀਂ ਕਰ ਪਾ ਰਹੇ ਕੈਨੇਡਾ ਜਾਂ ਆਸਟ੍ਰੇਲੀਆ ਦੇ, ਉਹ ਬੱਚੇ ਕੀ ਕਰਨ? ਸਰ ਦੇਖੋ, ਜਿਨ੍ਹਾਂ ਦਾ ਤੇ ਲੰਬਾ ਚੌੜਾ ਗੈਪ ਹੋ ਗਿਆ, ਕਿਸੇ ਐਕੈਡੈਮਿਕ ਪ੍ਰੋਬਲਮ ਕਹਿ ਲਓ ਵੀ ਫਾਈਨੈਂਸ਼ੀਅਲ ਕ੍ਰਾਈਸਿਸ ਕਰਕੇ ਜਾਂ ਕਿਸੇ ਵੀ ਕਾਰਨਵਸ਼ ਉਹਨਾਂ ਦਾ ਗੈਪ ਹੋ ਗਿਆ, ਸੋ ਉਹ ਟਾਈਮ ਵੇਸਟ ਨਾ ਕਰਨ, ਇਹ ਝਾਂਸਿਆਂ 'ਚ ਨਾ ਆਉਣ ਵੀ ਅਸੀਂ ਵਿਦਆਊਟ ਆਇਲਸ 10-10 ਸਾਲ ਦੇ ਗੈਪ ਦੇ ਉੱਤੇ ਤੁਹਾਨੂੰ ਕੈਨੇਡਾ ਭੇਜ ਦਿੰਦੇ ਆ। ਸੋ ਬੱਚੇ ਅੱਜ ਵੀ ਉਸੇ ਝਾਂਸੇ ਦੇ ਵਿੱਚ ਆ ਕੇ ਆਪਣੀ ਜਿਹੜੀ ਫਾਈਲਸ ਲਗਾ ਰਹੇ ਆ। ਤੁਹਾਡੇ ਕੋਲ ਕਲੀਅਰਲੀ ਅੱਜ ਵੀ ਯੂਰਪ ਦਾ ਆਪਸ਼ਨ ਹੈ, ਬਹੁਤ ਚੰਗੀ ਆਪਸ਼ਨ ਹੈ। 10th ਪਾਸ ਲਈ ਜਿਹੜੇ ਆ ਸਿੰਗਾਪੁਰ ਅਪਲਾਈ ਕਰ ਸਕਦੇ ਆ, ਸਾਈਪਰਸ ਅਪਲਾਈ ਕਰ ਸਕਦੇ ਆ, ਜਾਂ +2 ਪਾਸ ਬੱਚੇ ਆ ਸ਼ੈਨਗਨ ਦਾ ਵੀਜ਼ਾ ਅਪਲਾਈ ਕਰ ਸਕਦੇ। ਦੇਖੋ ਪੋਲੈਂਡ ਦੇ ਜਿਹੜੇ ਕਾਫੀ ਰਿਜ਼ਲਟ ਅੱਛੇ ਆਣੇ ਸ਼ੁਰੂ ਹੋ ਗਏ ਆ ਹੁਣ, ਪਹਿਲਾਂ ਲਾਸਟ ਦਿਨਾਂ ਦੇ ਵਿੱਚ ਜਿਹੜੀਆਂ ਐਪਲੀਕੇਸ਼ਨਸ ਐਨਰੋਲ ਹੋਈਆਂ, ਸੋ ਕਾਫੀ ਹੱਦ ਤੱਕ ਅੱਛੇ ਰਿਸਪੌਂਸ ਹੈਗੇ। ਤੁਸੀਂ ਅੱਜ ਵੀ ਆਪਣੀ ਸਿੰਗਾਪੁਰ ਲਈ ਅਪਲਾਈ ਕਰਦੇ ਹੋ, ਸਾਈਪਰਸ ਲਈ ਕਰਦੇ ਹੋ, ਸ਼ੈਨਗਨ ਦੇ ਕਿਸੇ ਵੀ ਏਰੀਆ ਲਈ, ਚਾਹੇ ਉਹ ਪੋਲੈਂਡ ਹੈ, ਚਾਹੇ ਚੈਕ ਰਿਪਬਲਿਕ ਹੈ, ਚਾਹੇ ਹੰਗਰੀ ਹੈ, ਬੈਲਾਰਸ ਹੈ, ਕਿਸੇ ਵੀ ਸਾਈਡ ਲਈ ਅਪਲਾਈ ਕਰਨਾ ਚਾਹੁੰਦੇ ਹੋ, ਸੋ ਆਪਣੀ ਐਪਲੀਕੇਸ਼ਨ ਐਨਰੋਲ ਕਰੋ। ਗੈਪ ਵਾਲੇ ਬੱਚਿਆਂ ਲਈ ਬਹੁਤ ਵਧੀਆ ਆਪਸ਼ਨ ਹੈ ਜੀ। ਯਾਨੀ ਸਿੰਗਾਪੁਰ ਸਾਈਪਰਸ ਅਗਰ ਬੱਚੇ ਅਪਲਾਈ ਕਰਦੇ ਆ, 2 ਸਵਾਲ, ਕੀ ਫੀਸ ਆਫਟਰ ਵੀਜ਼ਾ ਲਈ ਜਾਵੇਗੀ? ਦੂਜਾ ਸਵਾਲ, ਸਿੰਗਾਪੁਰ ਸਾਈਪਰਸ ਵਿੱਚ ਪੜ੍ਹਨ ਤੋਂ ਬਾਅਦ ਜਿਹੜੇ ਬੱਚੇ ਰਿਕੁਆਇਰਮੈਂਟ ਕੈਨੇਡਾ ਜਾਂ ਆਸਟ੍ਰੇਲੀਆ ਦੇ ਨਹੀਂ ਪੂਰੀ ਕਰ ਪਾ ਰਹੇ, ਉਹ ਸਿੰਗਾਪੁਰ ਸਾਈਪਰਸ ਪੜ੍ਹਨ ਤੋਂ ਬਾਅਦ ਮਾਈਗ੍ਰੇਸ਼ਨ ਲੈ ਕੇ ਉੱਥੇ ਜਾ ਸਕਦੇ ਨੇ? ਸਰ ਪਹਿਲਾਂ ਤੇ ਜਿਹੜਾ ਤੁਹਾਡੇ ਸਵਾਲ ਦਾ ਜਵਾਬ ਹੈ ਵੀ ਜਿਹੜੇ ਬੱਚੇ ਰਿਕੁਆਇਰਮੈਂਟ ਨਹੀਂ ਪੂਰੀ ਕਰ ਰਹੇ, ਜਾਂ ਜਿਹੜੀ ਫੀਸ ਆ, ਬਿਲਕੁਲ ਫੀਸ ਜਿਹੜੀ ਆ ਗਲੋਬਲ ਗੁਰੂ ਇਮੀਗ੍ਰੇਸ਼ਨ ਦੀ ਵੀਜ਼ਾ ਲੱਗਣ ਤੋਂ ਬਾਅਦ 'ਚ ਚਾਰਜ ਕੀਤੀ ਜਾਏਗੀ। ਐਂਡ ਵੈਰੀ ਕਲੀਅਰ ਹੈ ਕਿ ਜਿਹੜੇ ਬੱਚੇ ਪਾਥਵੇ ਪ੍ਰੋਗਰਾਮ ਲੈ ਕੇ ਅੱਗੇ ਆਪਣੀ ਪੜ੍ਹਾਈ ਕਰਨਾ ਚਾਹੁੰਦੇ ਆ ਕਿ ਸਿੰਗਾਪੁਰ ਤੋਂ ਪਾਥਵੇ ਕੈਨੇਡਾ ਜਾਂ ਆਸਟ੍ਰੇਲੀਆ ਲਈ, ਸੋ ਉਹ ਵੀ ਬੱਚੇ ਜਿਹੜੀ ਆਪਣੀ ਹੈ ਨਾਲ ਦੀ ਨਾਲ ਹੀ ਉਹਨਾਂ ਨੂੰ ਲੈਟਰ ਰਿਸੀਵ ਹੋਏਗੀ। ਸੋ ਅੱਜ ਦਾ ਸ਼ੋਅ ਦਾ ਸਾਰ ਕੀ ਹੈ? ਕੈਨੇਡਾ ਜਨਵਰੀ ਸੈਸ਼ਨ ਲਈ ਅਪਲਾਈ ਕਰਨਾ ਚਾਹੁੰਦੇ ਹੋ, ਹੁਣੇ ਦਫ਼ਤਰਾਂ ਵਿੱਚ ਆ ਸਕਦੇ ਹੋ। ਆਸਟ੍ਰੇਲੀਆ ਅਪਲਾਈ ਕਰਨਾ ਚਾਹੁੰਦੇ ਹੋ, 26-27 ਜੁਲਾਈ ਨੂੰ 2 ਦਿਨ ਬਠਿੰਡਾ, ਗੁਰਦਾਸਪੁਰ, ਪਟਿਆਲਾ, ਜਲੰਧਰ ਗਲੋਬਲ ਗੁਰੂ ਇਮੀਗ੍ਰੇਸ਼ਨ ਸਰਵਿਸਿਜ਼ ਦੇ ਆਫਿਸ ਵਿੱਚ ਆ ਸਕਦੇ ਹੋ। 48 ਘੰਟੇ ਵਿੱਚ ਆਸਟ੍ਰੇਲੀਆ ਦੇ ਆਫਰ ਲੈਟਰ ਦਿੱਤੀ ਜਾਵੇਗੀ। ਮੈਲਬਨ, ਪਰਥ, ਸਿਡਨੀ, ਕਿਤੇ ਵੀ ਜਾਣਾ ਚਾਹੁੰਦੇ ਹੋ। ਸੋ ਵਧੇਰੇ ਜਾਣਕਾਰੀ ਲਈ 92 56 500 500 ਨੰਬਰ ਤੇ ਕਾਲ ਕਰ ਸਕਦੇ ਹੋ। ਸੋ ਫਿਲਹਾਲ ਇਜਾਜ਼ਤ ਚਾਹਾਂਗੇ। ਲਵਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ।